ਸੋ ਅੰਟੈਰੀਓ ਦੀ ਸਕਿੱਲ ਟ੍ਰੇਡ ਸਟਰੀਮ ਨੋ ਡਾਊਟ ਇੱਕ ਬਹੁਤ ਹੀ ਵਧੀਆ ਸਟਰੀਮ ਹੈ ਜਿਹਦੇ ਵਿੱਚ ਤੁਸੀਂ 1 ਈਅਰ ਦਾ ਐਕਸਪੀਰੀਅੰਸ ਗੇਨ ਕਰਕੇ ਆਪਣੀ ਐਕਸਪ੍ਰੈਸ ਐਂਟਰੀ ਦੇ ਰਾਹੀਂ ਹੀ ਪਰਮਾਨੈਂਟ ਰੈਜ਼ੀਡੈਂਸੀ ਅਚੀਵ ਕਰ ਸਕਦੇ ਹੋ ਬਿਕੋਜ਼ ਤੁਹਾਡੀ ਐਕਸਪ੍ਰੈਸ ਐਂਟਰੀ ਦੇ ਵਿੱਚ 600 ਪੁਆਇੰਟਸ ਜਿਹੜੇ ਹਨ ਉਹ ਫਰਦਰ ਐਡ ਹੁੰਦੇ ਹਨ ਐਂਡ ਯੂ ਡੋਂਟ ਨੀਡ ਟੂ ਹੈਵ ਇੰਪਲੋਇਰ ਸਪੋਰਟ ਅੰਡਰ ਦਿਸ OINP ਸਕਿੱਲ ਟ੍ਰੇਡ ਸਟਰੀਮ। ਬਟ ਜਿਹੜੀ ਸਕਿੱਲ ਟ੍ਰੇਡ ਸਟਰੀਮ ਹੈ ਉਹ ਜਿਹੜੇ ਨੋ ਕੋਡ ਸਪੈਸੀਫਿਕ ਡਰੋ ਕਰਦੀ ਹੈ। ਕਈ ਇਸ ਤਰ੍ਹਾਂ ਦੇ ਨੋ ਕੋਡਸ ਹਨ ਜਿਨ੍ਹਾਂ ਨੂੰ ਕਿ OINP ਸਕਿੱਲ ਟ੍ਰੇਡ ਕਾਫੀ ਦੇਰ ਤੋਂ ਇਨਵੀਟੇਸ਼ਨ ਨਹੀਂ ਸੈਂਡ ਕਰ ਪਾ ਰਹੀ। ਸੋ ਇੱਕ ਜਿਹੜਾ ਅਨਦਰ ਪੁਆਇੰਟ ਹੈ ਕਿ ਅਗਰ ਤੇ ਤੁਹਾਡਾ ਇੰਪਲੋਇਰ OINP ਦੀ ਇੰਪਲੋਇਰ ਐਲੀਜੀਬਿਲਿਟੀ ਰਿਕੁਆਇਰਮੈਂਟਸ ਨੂੰ ਮੀਟ ਕਰਦਾ ਹੈ ਤਾਂ ਤੁਸੀਂ ਅੰਟੈਰੀਓ ਦੀ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਦੇ ਵਿੱਚ ਵੀ ਆਪਣੀ ਪ੍ਰੋਫਾਈਲ ਕ੍ਰੀਏਟ ਕਰੋ ਅਗਰ ਤੁਸੀਂ ਐਲੀਜੀਬਿਲਿਟੀਜ਼ ਮੀਟ ਕਰਦੇ ਹੋ ਬਿਕਾਜ਼ ਅੰਟੈਰੀਓ ਦੀ ਜਿਹੜੀ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਹੈ ਉਹ ਵੀ ਸਕਿੱਲ ਟ੍ਰੇਡ ਦੇ ਜਿਹੜੇ ਕੈਂਡੀਡੇਟਸ ਹਨ ਉਹਨਾਂ ਨੂੰ ਵੀ ਜਿਹੜਾ ਹੈ ਨੋਮੀਨੇਟ ਕਰਦੀ ਹੈ। ਸੋ ਤੁਸੀਂ ਦੋਨੋਂ ਤਰੀਕਿਆਂ ਦੇ ਨਾਲ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਹੈ ਉਹਨੂੰ ਅਚੀਵ ਕਰਨ ਦੇ ਲਈ ਟਰਾਈ ਕਰ ਸਕਦੇ ਹੋ।